लोगों लगता मैं सैड बनाना, बट हुन अगले महीने तक चीजें कैंसल क्लियर हो जाऊंगी कि मैं सैड नहीं बनाता, मैं हर तरीके से बना रहा। अजकल मैं लगता क्वालिटी तो कोई देख नहीं रहा, क्वांटिटी जरूरी है कि 20 काट दो एक चल पेगा तो पिछले 19 भी चल पेंगे। मेरी अफसाने की एल्बम आ रही है, मतलब मे भी शायद एक वीक तक वो अनाउंस हो जाएगी, तो वो बहुत ज़्यादा डिफरेंट म्यूजिक है। कई बार पता की करता इन्हें आप इन्ना सोहना गाया हों जो दूसरे सिंगर तक जाता तो कहते यार कुनाल तो ही गवा लो। सत श्री अकाल जी, मैं हाँ अरपित कौर ते तुसी वेख रहे हो पांच सरिया न्यूज़। जदों एंटरटेनमेंट की गल हुंदी है तां सब तो पहला म्यूजिक का नाम सामने आता है। एक गाना रिलीज होने जा रहा है उर्दू, जिस गाने नू गाया है ओए कुणाल ने, ते गाने दे बोल लिखे ने सुरिंदर ने, ते दोनों ही साडे नाल मौजूद ने। उन्हां दे नाल इस गाने बारे ते उन्हां दी जिंदगी बारे बहुत सारियां गल्लां बातां करांगे। सत श्री अकाल जी। शब्द मेनू बड़े प्यारे लगते, मेरे कुछ दोस्त ने पाकिस्तान तो उन्होंने जो मैं गल करता उर्दू च बोलते ना तो मैं बड़ा मजा आता। कुदरती एक लाइन आ गई दिमाग उर्दू वाली, कोई प्लानिंग नहीं बनिया। उस तो बाद कुणाल नाल डिस्कशन हुई, कुणाल ने जो कंपोज किया तो बहुत ही ज्यादा है ना वधिया चीज लगन लग पी। तो ये पिछे कोई मतलब वो कोई स्टोरी नहीं है, ये ऐसा ही बन गया सीगा गाना। सो भाई ने सपने परी आई सी, उन्हें कहा तेरा नाम उर्दू ना गाना ना रखना दूर रख। अच्छा तो फिर बोलन नहीं उर्दू? नहीं मैंने सुननी पसंद है उर्दू बोलनी, मतलब हिंदी टाइप हिंदी वर्गी होती, मैंने तो हिंदी लगती है थोड़ी, उन्होंने मिठास होंगी है बस इन्ना क्या कहते नहीं इश्क की तो भाषा उर्दू है। अच्छा तो अच्छा तो म्यूजिक का जॉनर केड़ा वधिया लगता? मैनू जे मैं परसनल सुनने दे विच मैनू ऑब्वियसली सूफी पसंद है, लेकिन बनाने दे विच तां मैं हर जॉनर दे विच ही बना रहा। लोगों लगता मैं सैड बनाना, बट हुन अगले महीने तक चीजें कैंसल क्लीयर हो जाऊंगी कि मैं सैड नहीं बनाना, मैं हर तरीके से बना रहा। भाई दी मूवी च भी गाना ना मैं बिल्कुल ही ओपोजिट गाना है, बिल्कुल ही ढोल वाला जमा अपना प्रॉपर पंजाबी टच, तो उत्थे क्लीयर होणगे चीज़ां। बट हुण भी जिहड़ा गाना बहुत देर बाद एक रोमांटिक गाने दे नाल आ रहा जी, जेकर HLV की गल करिए लक्की नाल तुहाडी बहुत सोहणी दोस्ती, असीं स्टोरी भी देखते दे रहने, तुसीं बहुत स्टोरियां पाउंदे हो, तुहाडा बॉन्ड बारे मैं जानना चाहुंदी। बॉन्ड इत्थे कि जी साडा सारिया दा इही है कि फैमिली वांगू आ के जिवें एक फैमिली हुंदी है अपने अपने काम कर दे गए रात को शाम को मिलना, तो उदा ही साडा सारे दा सेम है कि आप रोज़ मिलना ही मिलना है, या साडी नई गल हुंदी साडा ग्रुप बनया आप कॉल करना ही करने, तो उही है बड़ा बड़ा जरूरी है रोज़ सब दा मिलना, नहीं तो अधूरा लाइफ दे विच कुछ अधूरा लगदा जे आप सारे इकट्ठे ना होईए। जदों HLV दा इन्होंने चैनल लॉन्च किया, गाने आने शुरू होए सी, उस तो पहले ही तुसीं सोच लिया सी वी तुहाडा गाना भी इस चैनल ते रिलीज़ किया जाऊगा? नहीं उदों तां नहीं सीगा, इह भाजी मिले सीगे ते भाजी ने फिर मैनूं इंट्रोड्यूस कराया सीगा, ते मतलब ये हुंदा कि आपां प्रोफेशनली वी भाजी वी नहीं मिले सीगे, ते ओह एक वधिया एक भरा वाला बॉन्ड नाल मिले सी, उह तां चीज़ां बाद च हो गईआं कि आपां कम्म करदे आं या ओह ना ਉਹ ਮੈਨੂੰ ਲੱਗਦਾ ਸਾਡੇ 'ਚ ਕਿਸੇ 'ਚ ਵੀ ਹੈ ਨਹੀਂ ਕਿ ਇੱਕ ਪ੍ਰੋਫੈਸ਼ਨਲਿਜ਼ਮ ਹੈ ਹੀ ਨਹੀਂਗਾ ਕਿ ਆਪਾਂ ਕੁਛ ਪ੍ਰੋਫੈਸ਼ਨਲ ਤਰੀਕੇ 'ਚ ਵੀ ਇੱਦਾਂ ਹੀ ਹੈ ਬਸ ਭਰਾਵਾਂ ਵਾਲਾ ਪਿਆਰ ਹੈ। ਸਰ ਤੁਸੀਂ ਬਹੁਤ ਸਾਰੀਆਂ ਫਿਲਮਾਂ ਦੀਆਂ ਕਹਾਣੀਆਂ ਲਿਖੀਆਂ ਨੇ ਅਤੇ ਹੋਰ ਵੀ ਆਉਣ ਵਾਲੀਆਂ ਨੇ, ਫਤੋ ਦੇ ਯਾਰ ਬੜੇ ਨੇ, ਬਿਊਟੀਫੁਲ ਬਿੱਲੋ ਪਹਿਲਾਂ ਆ ਚੁੱਕਿਆ, ਸਰ ਬਿਊਟੀਫੁਲ ਬਿੱਲੋ ਬਹੁਤ ਵਧੀਆ ਚੱਲੀ ਸੀਗੀ ਫਿਲਮ, ਉਹਦਾ ਕੋਈ ਪਾਰਟ ਦੂਜਾ ਸੋਚਿਆ ਕੁਛ ਜਾਂ ਉੱਥੇ ਤੱਕ ਕਿਸੇ ਨੇ? ਦੇਖੋ ਤਾਂ ਹੈ ਨਾ ਨੀਰੂ ਮੈਮ ਬਿਜ਼ੀ ਬੜੇ ਨੇ ਹੈ ਨਾ, ਅਤੇ ਉਹ ਤਾਂ ਨੀਰੂ ਮੈਮ ਦੀਆਂ ਡੇਟਾਂ ਡੁੱਟਾਂ 'ਤੇ ਡਿਪੈਂਡ ਕਰਦਾ ਹੈ ਕਿ ਪਾਰਟ 2 ਉਹਦਾ ਕਦੋਂ ਬਣਾਉਣਗੇ, ਕਿਉਂਕਿ ਹੁਣ ਵੀ ਮੇਰੇ ਖਿਆਲ ਨਾਲ ਬੈਕ ਟੂ ਬੈਕ ਹੀ ਹੈ ਉਹਨਾਂ ਕੋਲ, ਤਾਂ ਮੈਨੂੰ ਲੱਗਦਾ ਸਾਹ ਲੈਣ ਦਾ ਵੀ ਟਾਈਮ ਨਹੀਂ ਹੈ ਹੁਣ, ਸ਼ਾਇਰ ਆ ਰਹੀ ਉਹਨਾਂ ਦੀ, ਅਤੇ ਦੇਖੋ ਜਦੋਂ ਨੀਰੂ ਮੈਮ ਕਹਿਣਗੇ ਉਹ ਤਾਂ ਜ਼ਰੂਰ ਆਪਾਂ ਬਣਾਵਾਂਗੇ ਬਿਊਟੀਫੁਲ ਬਿੱਲੋ 2 ਵੀ। ਸਰ ਜਿਹੜੀ ਇਹ ਵਾਲੀ ਫਿਲਮ ਹੈ ਫੱਤੋ ਦੇ ਯਾਰ ਬੜੇ? ਹਾਂਜੀ ਫੱਤੋ ਦੇ ਯਾਰ ਬੜੇ ਨੇ ਬਣ ਗਈ ਹੈ, ਉਹਦਾ ਇੱਕ ਗਾਣਾ ਰਹਿੰਦਾ ਉਹਦੇ ਵਿੱਚ ਇੰਦਰ ਭਾਜੀ ਹੈ ਅਤੇ ਹਿਮਾਂਸ਼ੀ ਖੁਰਾਨਾ ਆ, ਅਤੇ ਉਹ ਤੁਹਾਨੂੰ ਮਤਲਬ ਫੁੱਲ ਐਂਟਰਟੇਨਮੈਂਟ ਜਦੋਂ ਆਊਗੀ ਤਾਂ ਤੁਹਾਨੂੰ ਧਮਾਕਾ ਲੱਗੂਗਾ। ਅੱਛਾ ਕਦੋਂ ਕ ਵੇਖ ਸਕਦੇ? ਇਹ ਹੁਣ ਪਹਿਲੋ ਇਸ ਤੋਂ ਪਹਿਲੋ 5 April ਨੂੰ ਆ ਰਹੀ ਹੈ ਚੱਲ ਭੱਜ ਚੱਲੀ ਇੰਦਰ ਭਾਜੀ ਅਤੇ ਰੁਬੀਨਾ ਦਲਾਇਕ ਦੀ, ਅਤੇ ਉਹਦੇ ਵਿੱਚ ਇੱਕ ਕੁੜੀ ਆ ਲਿਸ਼ਾ, ਉਹਨੇ ਵੀ ਬੜਾ ਵਧੀਆ ਕੰਮ ਕੀਤਾ, ਅਤੇ ਉਸ ਤੋਂ ਬਾਅਦ ਫਿਰ ਫੱਤੋ ਦੇ ਯਾਰ ਬੜੇ ਨੇ, ਫਿਰ ਬਾਬਾ ਵੇ ਕਲਾਮ ਰੋਡ, ਅਤੇ ਫਿਰ ਉਸ ਤੋਂ ਬਾਅਦ ਬੈਕ ਟੂ ਬੈਕ, ਫਿਰ ਥੋੜ੍ਹੀਆਂ ਜਿਹੀਆਂ 2-3 ਚੀਜ਼ਾਂ ਹੋਰ ਨੇ, ਉਹ ਮੈਨੂੰ ਲੱਗਦਾ ਕਿ ਜਦੋਂ ਆਉਣਗੀਆਂ ਫਿਰ ਹੀ ਪਤਾ ਲੱਗੇ ਤਾਂ ਮਜ਼ਾ ਆਉਂਦਾ।
ਸੋ ਤੁਹਾਨੂੰ ਕੀ ਲੱਗਦਾ ਕਿ ਮਿਊਜ਼ਿਕ ਡਾਇਰੈਕਟਰ ਦੇ ਵਿੱਚ ਮੇਨ ਕੁਆਲਿਟੀ ਹੋਣੀ ਕੀ ਜ਼ਰੂਰੀ ਹੈ? ਮੇਨ ਕੁਆਲਿਟੀ ਵਧੀਆ ਮਿਊਜ਼ਿਕ ਹੈ, ਵਧੀਆ ਮਿਊਜ਼ਿਕ ਬਣਾਉਣਾ ਜ਼ਰੂਰੀ ਹੈ। ਹੋਰ ਕੁਆਲਿਟੀ ਇਹ ਹੁੰਦੀ ਹੈ ਕਿ ਕੋਈ ਮਤਲਬ ਉਹ ਨਾ ਹੋਵੇ ਭੇਦਭਾਵ ਕਿ ਹੈ ਨਾ ਕਿ ਨਹੀਂ ਇਹ ਗਾਣਾ ਇੱਥੋਂ ਨਹੀਂ ਉੱਥੇ ਗਾਉਣਾ, ਉਹ ਜੋ ਡਿਜ਼ਰਵਿੰਗ ਉੱਥੇ ਗਾਉਣਾ ਚਾਹੀਦਾ। ਕਿ ਮਤਲਬ ਮੈਂ ਥੋੜਾ ਮੇਰਾ ਜ਼ੋਨ ਇੱਦਾਂ ਦਾ ਹੁੰਦਾ ਕਿ ਮੈਂ ਕਰਨਾ ਵੀ ਆਪ, ਲੋਕਾਂ ਲੱਗਦਾ ਆਪ ਵਧੀਆ ਗਾਣਾ ਆਪਣੇ ਕੋਲ ਰੱਖ। ਕਈ ਵਾਰੀ ਪਤਾ ਕੀ ਕਰਦਾ ਇਹਨੇ ਆਪ ਇੰਨਾ ਸੋਹਣਾ ਗਾਇਆ ਹੁੰਦਾ ਵਾ, ਜਦੋਂ ਦੂਸਰੇ ਸਿੰਗਰ ਤੱਕ ਜਾਂਦਾ ਤੇ ਉਹ ਕਹਿੰਦਾ ਯਾਰ ਕੁਨਾਲ ਤੋਂ ਹੀ ਗਵਾ ਲਓ ਤੁਸੀਂ। ਪਰ ਇੱਕ ਇੱਕ ਹੁਣ ਇੱਕ ਮੂਵੀ ਆ ਰਹੀ, ਉਹਦੇ ਵਿੱਚ ਮੈਂ ਥੋੜਾ ਜਿਹਾ ਲਾਲਚ ਹੋਇਆ ਸੀਗਾ, ਉਹਦਾ ਇੱਕ ਗਾਣਾ ਬਹੁਤ ਵਧੀਆ ਬਣ ਗਿਆ ਸੀਗਾ ਤੇ ਮੈਂ ਉਹਨੂੰ ਨਾ ਥੋੜਾ ਆਪਦੇ ਸਕੇਲ ਤੇ ਗਾਤਾ ਕਿ ਕੋਈ ਗਾਣਾ ਪਾਵੇ, ਤੇ ਉਹ ਫਿਰ ਆਟੋਮੈਟਿਕਲੀ ਹੁਣ ਮੈਂ ਹੀ ਗਾ ਰਿਹਾ। ਇੱਥੇ ਮੈਂ ਥੋੜਾ ਜਿਹਾ ਫਰੀਡਮ ਲਿਆ ਸੀ ਇਹ ਵਾਲੀ ਸਪੇਸ ਦਾ। ਓਹਦੇ ਵਿਚ ਕੀ ਹੀ ਕਹਿੰਦਾ ਕਿ ਸਾਡਾ ਛੋਟਾ ਜਿਹਾ ਘਰ ਆ ਨਾ, ਇੱਕ ਕਮਰਾ ਆ, 25 ਮੈਂਬਰ ਆ, ਤੇ ਸਾਨੂੰ ਤਾਂ ਪਤਾ ਵੀ ਨੀ ਲੱਗਦਾ ਸੋਹਣਾ ਕਿੱਥੇ ਆ, ਹੈ ਨਾ, ਤੇ ਕਿੱਥੇ ਸਾਡੇ ਘਰ ਤੇ ਰਸਗੁੱਲੇ ਦਾ ਡੱਬਾ ਆ ਜਾਏ ਨਾ, ਮੈਂ ਘਰ ਚ ਸਭ ਤੋਂ ਛੋਟਾ ਤੇ ਮੇਰੇ ਤੇ ਚਾਸ਼ਨੀ ਆਉਂਦੀ ਹੈ, ਗੁਲਾਬ ਜਾਮੁਨ ਤਾਂ ਕਦੀ ਮੇਰੇ ਤੱਕ ਪਹੁੰਚਿਆ ਹੀ ਨਹੀਂ, ਹੈ ਨਾ। ਤੇ ਉਹ ਕਹਿੰਦੇ ਕਿ ਹੁਣ ਇੱਕ ਕਮਰਾ ਸੀ ਤੇ ਚਾਚਾ ਜੀ ਦਾ ਨਵਾਂ ਨਵਾਂ ਵਿਆਹ ਹੋਇਆ ਤੇ ਉਹਨਾਂ ਨੂੰ ਸੀਗਾ ਕਿ ਹੈ ਨਾ ਹੁਣ ਫੈਮਿਲੀ ਵੀ ਅੱਗੇ ਵਧਾਉਣੀ ਹੈ। ਹੁਣ ਕਹਿੰਦਾ ਕਿ ਚਾਚਾ ਮੇਰਾ ਬਾਥਰੂਮ ਜਾਣ ਲਈ ਉੱਠਿਆ, ਚਾਚੀ ਦੇ ਕੋਲ ਜਾਣ ਲੱਗਾ ਸੀ, ਉੱਧਰ ਤਾਇਆ ਮੇਰਾ ਬਾਥਰੂਮ ਕਰਨ ਲਈ ਉੱਠ ਗਿਆ ਤੇ ਚਾਚਾ ਮਨ 'ਚ ਕਹਿੰਦਾ ਸੀ ਸਾਢੇ ਤੇਰੇ ਵਾਰੀ ਤੂੰ ਅੱਧਾ ਅੱਧਾ ਘੰਟਾ ਰੋਕੀ ਰੱਖਦਾ ਸੀ, ਤੇਰੇ ਕੋਲ 5 ਮਿੰਟ ਸਬਰ ਨਹੀਂ ਹੋਇਆ। ਗੱਲਾਂ ਤੇ ਜਿੰਨੀਆਂ ਮਰਜ਼ੀ ਕਰੀ ਜਾਓ ਪਰ ਉਹਦਾ ਕੋਈ ਅੰਤ ਨਹੀਂ ਹੈ। ਸੋ ਕੁਨਾਲ, ਜਿੱਦਾਂ ਤੁਸੀਂ ਫਿਲਮਾਂ ਦੇ ਵਿੱਚ ਵੀ ਮਿਊਜ਼ਿਕ ਦਿੰਦੇ ਹੋ ਹਨਾ ਤੇ ਟਰੈਕ ਸੌਂਗ ਨੂੰ ਵੀ ਦਿੰਦੇ ਹੋ, ਤੇ ਦੋਨਾਂ 'ਚ ਡਿਫਰੈਂਟ ਕੀ ਹੈ? ਡਿਫਰੈਂਸ ਬਹੁਤ ਜ਼ਿਆਦਾ, ਜਿਹੜੇ ਜਿਹੜੀ ਮੂਵੀਜ਼ ਉਹਦੇ ਵਿੱਚ ਬਾਉਂਡਰੀਜ਼ ਹੁੰਦੀਆਂ ਕਿ ਆਪਾਂ ਨੂੰ ਇੱਕ ਹੱਦ ਤੱਕ ਉਹਦੇ ਵਿੱਚ ਰਹਿ ਕੇ ਗਾਣਾ ਪੈਂਦਾ, ਬਸ ਸਿਚੁਏਸ਼ਨਸ ਹੁੰਦੀਆਂ ਆਪਣੇ ਕੋਲ, ਅਤੇ ਗਾਣੇ ਦੇ ਵਿੱਚ ਸਿਚੁਏਸ਼ਨਸ ਨਹੀਂ ਹੁੰਦੀਆਂ, ਗਾਣੇ 'ਚ ਆਪਾਂ ਜੋ ਗਾਣਾ ਬਣਾਉਣਾ ਹੁੰਦਾ ਉਸ ਤੋਂ ਬਾਅਦ ਸਿਚੁਏਸ਼ਨਸ ਬਣਦੀਆਂ ਕਿ ਜੋ ਗਾਣਾ ਉਹਦੇ ਮੱਦੇ ਨਜ਼ਰ ਰੱਖਦੇ ਉਹਨੂੰ ਵੀਡੀਓ ਬਣਾਉਣੀ ਪੈਂਦੀ ਹੈ, ਅਤੇ ਇੰਨਾ ਕੁ ਡਿਫਰੈਂਸ ਹੈ ਉਹਦੇ ਵਿੱਚ, ਬੜੀਆਂ ਉਹ ਹੁੰਦੀਆਂ ਵਾ, ਇੱਦਾਂ ਨਹੀਂ ਇੱਦਾਂ ਚਾਹੀਦਾ, ਆਪਾਂ ਨੂੰ ਆਹ ਨਹੀਂ, ਆਹ ਕਰੈਕਟਰ ਹੈ ਇੱਦਾਂ ਵਾ, ਹੈ ਨਾ, ਇੱਕ ਆਹ ਸਟੋਰੀ ਹੈ, ਇੱਦਾਂ ਹੀ ਜਾਣਾ, ਆਪਾਂ ਨੂੰ ਆਹ ਸ਼ਬਦ ਨਹੀਂ ਯੂਜ਼ ਕਰਨੇ, ਆਹ ਕਰਨੇ ਹੈ, ਅਤੇ ਇਹਦੇ ਵਿੱਚ ਫਰੀਡਮ ਹੁੰਦਾ ਗਾਣੇ 'ਚ, ਜੋ ਮਰਜ਼ੀ ਮਤਲਬ ਸਕਾਈਜ਼ ਦਾ ਲਿਮਿਟ ਹੈ, ਜੋ ਮਰਜ਼ੀ ਕਰੀ। ਨਾਲ ਤੁਸੀਂ ਅਫਸਾਨਾ ਦੇ ਨਾਲ ਰਹਿੰਦੇ ਹੋ ਬਹੁਤ ਜ਼ਿਆਦਾ, ਹੈ ਨਾ, ਉਹਨਾਂ ਦੇ ਨਾਲ ਕੋਈ ਸੌਂਗ? ਮੇਰੀ ਤਾਂ ਅਫਸਾਨੇ ਦੀ ਐਲਬਮ ਆ ਰਹੀ ਹੈ ਹੁਣ, ਮਤਲਬ ਮੇ ਵੀ ਸ਼ਾਇਦ ਇੱਕ ਵੀਕ ਤੱਕ ਉਹ ਅਨਾਊਂਸ ਹੋ ਜਾਏਗੀ, ਅਤੇ ਉਹ ਬਹੁਤ ਜ਼ਿਆਦਾ ਡਿਫਰੈਂਟ ਮਿਊਜ਼ਿਕ ਹੈ ਅਤੇ ਬਹੁਤ ਵਧੀਆ ਵਧੀਆ ਕੋਲੈਬੋਰੇਸ਼ਨਸ ਨੇ ਉਹਦੇ ਵਿੱਚ। ਅੱਛਾ, ਉਹਨਾਂ ਨੂੰ ਗੋਲਡ ਪਾਉਣ ਦਾ ਬੜਾ ਸ਼ੌਂਕ ਹੈ ਨਾ, ਉਹ ਗੋਲਡ ਬਹੁਤ ਪਾ ਕੇ ਰੱਖਦੇ ਤੇ ਤੁਹਾਨੂੰ ਕਿੰਨਾ? ਮੈਨੂੰ ਠੀਕ ਠਾਕ ਹੀ ਪਸੰਦ ਹੈ, ਇੰਨਾ ਨਹੀਂ ਮੈਨੂੰ, ਮੈਂ ਮਤਲਬ ਕੈਰੀ ਨਹੀਂ ਕਰ ਸਕਦਾ, ਮਤਲਬ ਇੱਦਾਂ ਦੀ ਐਕਸੈਸਰੀਜ਼ ਮੈਂ ਕੈਰੀ ਨਹੀਂ ਕਰ ਸਕਦਾ। ਇੱਕ ਸਵਾਲ ਮੇਰਾ ਹੋਰ ਹੈ ਕਿ ਜਿਹੜੇ ਕਈ ਸਿੰਗਰ ਹੁੰਦੇ ਨੇ ਉਹ ਸਾਲ ਦੇ ਵਿੱਚ 3-4 ਗਾਣੇ ਕੱਢਦੇ ਆ, ਠੀਕ ਹੈ, ਅਤੇ ਕਈ ਹੁੰਦੇ ਆ ਜਿਹੜੇ ਮਹੀਨੇ 'ਚ ਜਾਂ 3-4 ਮਹੀਨੇ ਬਾਅਦ ਲਗਾਤਾਰ ਕੱਢਦੇ ਰਹਿੰਦੇ ਆ, ਤੁਹਾਨੂੰ ਕੀ ਲੱਗਦਾ ਕਿ ਕੁਆਲਿਟੀ ਜ਼ਿਆਦਾ ਜ਼ਰੂਰੀ ਹੈ ਜਾਂ ਫਿਰ ਕੁਆਂਟਿਟੀ? ਅੱਜ ਕੱਲ੍ਹ ਦਾ ਮੈਨੂੰ ਲੱਗਦਾ ਕੁਆਲਿਟੀ ਤਾਂ ਕੋਈ ਦੇਖ ਨਹੀਂ ਰਿਹਾ, ਕੁਆਂਟਿਟੀ ਜ਼ਰੂਰੀ ਹੈ ਕਿ 20 ਕੱਢ ਦਿਓ ਇੱਕ ਚੱਲ ਪਏਗਾ ਅਤੇ ਪਿਛਲੇ 19 ਵੀ ਚੱਲ ਪੈਣਗੇ। ਪਹਿਲਾ ਟਾਈਮ ਹੋਰ ਹੁੰਦਾ ਸੀਗਾ ਕਿ 4 ਕੱਢਣੇ ਇੱਕ ਨੂੰ, ਇੰਨਾ ਪ੍ਰੋਪਰ ਵੇ ਨਾ, ਹੁਣ ਤਾਂ ਜੇ ਹੁੰਦਾ ਨਾ ਕਿ ਯਾਰ ਚਲੋ ਗਾਣਾ ਬਣਾ ਸਵੇਰੇ ਸ਼ੂਟ ਕਰ ਲਈਏ, ਹੁਣ ਤਾਂ ਆਹ ਚੀਜ਼ਾਂ ਨੇ, ਜਾਂ ਉਸੇ ਟਾਈਮ 'ਤੇ ਸ਼ੂਟ ਕਰ ਲਓ, ਅੱਗੇ ਪਲੈਨ ਹੁੰਦਾ ਸੀਗਾ ਕਿ ਆਹ ਰੱਖੋ, ਆਹ ਲੋਕੇਸ਼ਨ ਰੇਕੀ ਕਰੋ, ਸਾਰਾ ਕਰੋ, ਅਤੇ ਹੁਣ ਉਹ ਚੀਜ਼ਾਂ ਹੈ ਨਹੀਂ, ਅਤੇ ਇਸ ਲਈ ਅੱਜ ਕੱਲ੍ਹ ਤਾਂ ਜਿੰਨੇ ਮਰਜ਼ੀ ਕੱਢੀ ਜਾਓ ਘੱਟ। ਤੁਸੀਂ ਕੀ ਚਾਹੁੰਦੇ ਹੋ ਕਿ ਤੁਹਾਡੇ ਕਿੰਨੇ ਕੁ ਗਾਣੇ ਆਉਣੇ ਚਾਹੀਦੇ? ਮੇਰੇ ਸਾਨੂੰ ਲੱਗਦਾ, ਮੈਨੂੰ ਲੱਗਦਾ ਆਹੀ ਕੀ ਕਹਿੰਦੇ 2 ਮਹੀਨੇ 'ਚ 4-5 ਗਾਣੇ ਨੇ। ਹਾਂ, 2 ਮਹੀਨੇ 'ਚ 4-5 ਗਾਣੇ ਨੇ, ਭਾਜੀ ਨਾਲ ਵੀ ਨੇ, ਜਾਂ ਮਤਲਬ ਕੁਛ ਭਾਈ ਨੇ ਲਿਖੇ ਨੇ, ਕੁਛ ਭਾਈ ਨੇ ਪ੍ਰੋਡਿਊਸ ਕਰਵਾਏ ਨੇ, ਅਤੇ ਭਾਜੀ ਵਿੱਚ ਹੀ ਨੇ, ਭਾਜੀ ਤਾਂ ਨਾਲ ਹੀ ਹੁੰਦੇ, ਜਿੱਦਾਂ ਮਰਜ਼ੀ ਹੁਣ ਇਨਵੋਲਵ ਹੁੰਦੇ ਭਾਜੀ। ਮੈਂ ਗਾਣਾ ਵੀ ਮਤਲਬ ਜਾਂ ਮੈਂ ਭਾਈ ਨੂੰ ਸੁਣਾਉਂਦਾ ਹੁੰਦਾ ਵਾਂ, ਜਾਂ ਮੈਂ ਆਪਣੇ ਪਾਪਾ ਨੂੰ ਗਾਣਾ ਸੁਣਾਉਂਦਾ ਹੁੰਦਾ, ਜਾਂ ਭਾਈ ਨੂੰ ਸੁਣਾਉਂਦਾ ਹੁੰਦਾ ਗਾਣਾ, ਜਦੋਂ ਵੀ ਕੋਈ ਬਣਾਵਾਂ, ਕੋਈ ਵੀ ਬਣਾਵਾਂ, ਕਿਤੋਂ ਵੀ ABC ਕੋਈ ਵੀ ਹੋਵੇ, ਜੇ ਮੈਂ ਸੁਣਾਉਂਦਾ ਹੁੰਦਾ ਨਾ, ਕੁਛ ਵਧੀਆ ਮੈਨੂੰ ਉਹ ਦਿੰਦੇ ਨੇ ਰਾਏ। ਸੋ ਸਰ, ਗਾਣਾ ਰਿਲੀਜ਼ ਹੋਣਾ 7 ਫੈਬ ਨੂੰ, ਸੋ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ ਇਸ ਗਾਣੇ ਬਾਰੇ? ਆਡੀਅੰਸ ਨੂੰ ਇਹੀ ਕਹਿ ਰਹੇ ਹਾਂ ਕਿ ਸੁਣੋ, ਆਪਾਂ ਆਪਣੇ ਵੱਲੋਂ ਪੂਰੀ 100% ਲਾਇਆ ਵਾ, ਔਰ ਪੂਰੀ ਟੀਮ ਨੇ ਜਿਹੜਾ ਕੰਮ ਕੀਤਾ, ਵੀਡੀਓ ਤੁਸੀਂ ਦੇਖੋਗੇ, ਵੀਡੀਓ ਵੀ ਤੁਹਾਨੂੰ ਪਸੰਦ ਆਊਗਾ, ਸ਼ੁਭਮ ਭਾਜੀ ਨੇ ਬਹੁਤ ਵਧੀਆ ਵੀਡੀਓ ਕੀਤਾ, ਅਤੇ ਪ੍ਰਮੋਸ਼ਨ ਤੁਸੀਂ ਦੇਖ ਹੀ ਰਹੇ ਹੋ ਪੂਰਾ, ਹੈ ਨਾ, ਪ੍ਰੋਡਿਊਸਰ ਸਾਹਿਬ ਸਾਡੇ ਮੋਢੇ ਦੇ ਤਿਆਰ ਰੱਖਿਆ ਪੂਰਾ, ਓਕੇ ਰਿਪੋਰਟ ਕੀਤੀ ਪਈ ਹੈ ਕਿ ਲਾਓ ਜ਼ੋਰ, ਹੈ ਨਾ, ਅਤੇ ਹੁਣ ਆਡੀਅੰਸ ਨੂੰ ਹੈ ਨਾ ਪਸੰਦ ਆਵੇ ਗਾਣਾ, ਅਤੇ ਸੁਣਨ, ਸ਼ੇਅਰ ਕਰਨ, ਅਤੇ ਰੀਲਾਂ ਰੁਲਾਂ ਬਣਾਉਣ, ਅਤੇ ਇਹੀ ਹੈ ਬਸ, ਟੈਗ ਨਾ ਵੀ ਕਰਨ, ਰੀਲਾਂ ਬਣਾਉਣ, ਬਸ ਪਸੰਦ ਆਉਣਾ ਚਾਹੀਦਾ ਆਡੀਅੰਸ ਨੂੰ, ਹੈ ਨਾ, ਫੀਡਬੈਕ ਵੀ ਦੇਣ ਸਾਨੂੰ, ਸਾਨੂੰ ਪਤਾ ਲੱਗੇ। ਮੈਂ ਵੀ ਉਹੀ ਕਹਿਣਾ ਚਾਹੂੰਗਾ ਜੀ, ਭਾਈ ਨੇ ਕਿਹਾ
ਮੈਂ ਇਹੀ ਕਹਿਣਾ ਚਾਹੂੰਗਾ ਕਿ ਵਧੀਆ ਗਾਣਾ ਵਾ, ਤੁਸੀਂ ਕਿਸੇ ਨੂੰ ਵੀ ਡੈਡੀਕੇਟ ਕਰ ਲਓ। ਵੈਸੇ ਤਾਂ ਮਹੀਨਾ ਪਿਆਰ ਦਾ ਨਾ ਕਿ ਹਫਤਾ ਪਿਆਰ ਦਾ, ਮਹੀਨਾ ਤਾਂ ਮਤਲਬ ਸਾਲ ਹੀ ਹੁੰਦਾ ਪਿਆਰ, ਜਿਹੜਾ ਪਿਆਰ ਕਰਦੇ ਹੋ ਤੇ ਸਾਲ ਹੀ ਹੁੰਦਾ। ਉਹ ਤਾਂ ਫਿਰ ਉਹਨੂੰ ਨਹੀਂ ਪਤਾ ਪਿਆਰ, ਨਹੀਂ ਮੇਰਾ ਤਾਂ ਪਿਆਰ ਆਹੀ ਹੈ ਜੋ ਹੁਣ ਮੈਂ ਕਰ ਰਿਹਾ। ਕਿਉਂ 7 ਦਿਨ ਆਉਣਾ ਨੇ, 7 ਦਿਨ ਇੱਥੇ ਲੰਘ ਜਾਣੇ ਆ, ਆਹੀ ਪਿਆਰ ਹੈ ਉਹ ਦੇਖੋ ਕਿੰਨਾ ਪਿਆਰ ਤੁਹਾਨੂੰ ਦੇਖ ਰਿਹਾ ਹੋਣਾ, ਤੇ ਇਹੀ ਪਿਆਰ ਹੈ ਉਰਦੂ, ਬਸ ਇਹਦੇ ਵਿੱਚ ਲੰਘ ਜਾਣੇ ਸਾਡੇ ਤਾਂ 7 ਦਿਨ ਫਿਲਮ ਬਣਾਉਣ 'ਚ। ਬਟ ਇਹੀ ਹੈ ਕਿ ਸੁਣੋ, ਕਿਸੇ ਨੂੰ ਵੀ ਡੈਡੀਕੇਟ ਕਰ ਸਕਦੇ ਤੁਸੀਂ ਇੱਦਾਂ ਦਾ ਗਾਣਾ, ਆਪਣੇ ਫਾਦਰ ਨੂੰ ਕਰੋ, ਆਪਣੀ ਮਦਰ ਨੂੰ ਕਰੋ, ਆਪਣੀ ਸਿਸਟਰ ਨੂੰ ਕਰੋ, ਵਧੀਆ ਗਾਣਾ ਆ ਤੇ ਜ਼ਰੂਰ ਸੁਣੋ, ਮੈਂ ਤਾਂ ਇਹੀ ਕਹੂੰਗਾ। ਇਸ ਦੇ ਨਾਲ ਹੀ ਮੈਨੂੰ ਹਰਪ੍ਰੀਤ ਕੌਰ ਨੂੰ ਜਾਣ ਦੀ ਦਿਓ ਇਜਾਜ਼ਤ, ਤੇ ਤੁਸੀਂ ਵੇਖਦੇ ਰਹੋ ਪੰਜ ਸਾਰਿਆਂ ਨੂੰ।